लिए दुआ करता हूँ। जी बेटा किरण, मैं एक साथ ही सबके लिए दुआ करता हूँ, सो वी कैन सेव द टाइम। हाँ हाँ जी ब्रदर जी, एक तो मैं टेस्टमनी देनी सी अपनी, एक बेटा थोड़ा जा एक मेरा सवाल भी सीगा, ते वो मैं अपने हस्बैंड नु कहा, मैं कहा मैं ब्रदर जी नु पूछा कि जो मीटिंग ते तुसी वो जांदे ना इंडियन चर्च दे विच, उत्तर अज बेचारे निराश होके मुड़ के आए ने, ते एक तो मेरी टेस्टमनी ब्रदर जी ये आ जेड़ा मैं तुहानू अज तो 2 महीने पहला दस्या सीगा भी मेरे सिर 7 लाख का कर्जा चढ़ गया सीगा, है ना, धन्यवाद है प्रभु दा, अजो मैं कर्जे चो आजाद हाँ। आमीन, ठीक प्रेज द है जी, लॉर्ड। हाँ जी, जिदा बाइबल के वचना च लिखा है भी प्रभु अपने भरे हुए खजानिया के विचों तेरे सारिया लोड़ा पूरिया करेंगे। एक ब्रदर जिदा तुसी कहंदे हुंदे हो ना भी ये अपना काम नहीं हैगा सोचना भी प्रभु कितों कदों लेके आऊगा, वो प्रभु का काम है देना, तो तुसी सिर्फ मंगना। आमीन एक तुहाडा आमीन वचन जिहड़ा मेरे हमेशा माइंड च हुंदा, यही वचन हुंदा, मैं अपने हसबैंड नू यही गल कहंदी हुंदी सी भी ये अपना काम नहीं हैगा भी पैसा कितों आऊ, बस तुसी देखो भी किदां कर्जा लूगा। ਤੇ ਬ੍ਰਦਰ ਜੀ ਜਦੋਂ ਜਾਨੀ ਅਸੀਂ ਕਿੰਨੇ ਦਿਨਾਂ ਤੋਂ ਅਸੀਂ ਇਹ ਡਿਸਾਈਡ ਕਰ ਰਹੇ ਸੀਗੇ ਵੀ ਮੈਂ ਤਾਂ ਚਲੋ ਮੈਂ ਤਾਂ ਇੱਥੇ ਜੂਮ ਮੀਟਿੰਗ ਸੀ ਦੇਣੀ ਸੀ ਟੈਸਟਮਨੀ, ਮੇਰੇ ਹਸਬੈਂਡ ਨੇ ਸੀਗੇ ਉਹਨਾਂ ਦੇ ਇਹ ਸੀਗਾ ਵੀ ਮੈਂ ਉੱਥੇ ਚਰਚ 'ਚ ਜਾ ਕੇ ਗਾਉਂਗਾ ਟੈਸਟਮਨੀ ਨਾ, ਬਟ ਬ੍ਰਦਰ ਜੀ ਜਦੋਂ ਉਹ ਅੱਜ ਟੈਸਟਮਨੀ ਚਰਚ ਦੇ ਵਿੱਚ ਦੇਣ ਗਏ ਨਾ, ਵੀ ਉੱਥੇ ਜਿਹੜੇ ਵੈਂਟੀਅਰ ਨਹੀਂ ਹੁੰਦੇ ਮੂਹਰੇ ਜਿਹੜੇ ਖੜੇ ਹੁੰਦੇ ਆ, ਉਹ ਮੇਰੇ ਹਸਬੈਂਡ ਨੂੰ ਪੁੱਛੇ ਕਹਿੰਦੇ ਜਿਹੜਾ 7 ਲੱਖ ਦਾ ਕਰਜ਼ਾ ਤੁਹਾਡਾ ਲਾਇਆ ਤੁਹਾਡੇ ਕੋਲ ਪੈਸਾ ਕਿੱਥੋਂ ਆਇਆ, ਤੇ ਉਹ ਵਿਚਾਰਿਆਂ ਨੇ ਮੈਨੂੰ ਕਾਲ ਕੀਤੀ ਕਹਿੰਦਾ ਕਿਰਨ ਵੀ ਇਹ ਮੈਨੂੰ ਪੁੱਛ ਰਿਹਾ 7 ਲੱਖ ਦਾ ਕਰਜ਼ਾ ਕਿੱਥੋਂ ਆਉਂਦਾ, ਮੈਂ ਕਿਹਾ ਇਹਨਾਂ ਨੂੰ ਪੁੱਛੋ ਵੀ ਤੁਸੀਂ ਇੱਥੇ ਪਾਸਟਰ ਜੀ ਬਣੇ ਫਿਰਦੇ ਹੋ ਤੇ ਬਾਈਬਲ ਦਾ ਵਚਨ ਨਹੀਂ ਪੜਿਆ, ਮੈਂ ਕਿਹਾ ਬਾਈਬਲ ਦਾ ਵਚਨ ਨਹੀਂ ਪੜਿਆ ਵੀ ਇਹ ਪ੍ਰਭੂ ਦਾ ਕੰਮ ਆ ਸਾਨੂੰ ਦੇਣਾ, ਸਾਨੂੰ ਕੀ ਪਤਾ ਕਿੱਥੋਂ ਆਇਆ ਵਾ, ਅਸੀਂ ਹੁਣ ਕੀ ਦੱਸੀਏ, ਸਾਨੂੰ ਮਿਰਕਲ ਮਨੀ ਹੋਈ ਹੈ, ਜੇ ਮਿਰਕਲ ਮਨੀ ਕਹਿਤੀ ਉਹਨਾਂ ਨੇ ਕਿਹੜਾ ਕਿਹੜੇ ਬੈਂਕ 'ਚ ਆਈ ਆ ਕਿਹਨੇ ਦਿੱਤੀ ਆ, ਜੇ ਅਸੀਂ ਕਹਿ ਮੈਂ ਕਿਹਾ ਮੈਂ ਤਾਂ ਕੋਈ ਟੈਸਟਮਨੀ ਨਹੀਂ ਦੇ ਰਹੀ ਵਾਪਸ ਆ ਜਾ। ਦੇਖੋ, ਇਹ ਇੱਕ ਉਹਨੇ ਤੁਸੀਂ ਜਿਹੜੀ ਗੱਲ ਸਿੱਖਣ ਵਾਲੀ ਹੈਗੀ ਹੈ, ਖੁਦਾਵੰਦ ਦਾ ਸ਼ੁਕਰ ਕਰਨੇ ਆ ਕਿ ਖੁਦਾਵੰਦ ਨੇ ਬੇਟਾ ਤੁਹਾਨੂੰ ਇਸ ਕਰਜ਼ ਦੀ ਲਾਨਤ ਚੋਂ ਕੱਢਿਆ। ਬੇਸਿਕਲੀ ਕਰਜ਼ ਇੱਕ ਸ਼ਰਾਪ ਹੁੰਦਾ ਹੈ, ਇਲਾਨਤ ਹੁੰਦੀ ਹੈ ਜਿਹੜੀ ਦਿੱਤੀ ਜਾਂਦੀ ਹੈ, ਔਰ ਇਹਦੇ ਤੇ ਬਕਾਇਦਾ ਸਪਿਰਿਟਸ ਨੂੰ, ਆਤਮਾਵਾਂ ਨੂੰ ਘੱਲਿਆ ਜਾਂਦਾ ਹੈ, ਬਦਰੂਆਂ ਨੂੰ ਘੱਲਿਆ ਜਾਂਦਾ ਹੈ, ਉਹ ਕੰਮ ਕਰਦੀਆਂ ਨੇ। ਔਰ ਕੋਈ ਵੀ ਐਸੀ ਆਤਮਾ ਜਿਹੜੀ ਕਰਜ਼ ਦੀ ਹੁੰਦੀ ਉਹ ਇਕੱਲੀ ਨਹੀਂ ਆਉਂਦੀ, ਉਹ ਆਪਣੇ ਨਾਲ ਬੇਇੱਜ਼ਤੀ ਦੀ ਬਦਰੂ ਨੂੰ ਲੈ ਕੇ ਆਉਂਦੀ ਹੈ, ਡਿਸਰਿਸਪੈਕਟ ਦੀ ਸਪਿਰਿਟ ਨੂੰ ਨਾਲ ਲੈ ਕੇ ਆਉਂਦੀ। और यशायाह की पुस्तक 45:3 आयत में लिखा हुआ, मैं तुझे जुल्मात के खजाने और जमीन के दफीने दूंगा, और वो देता है। आपको नहीं पता कहां से आते हैं, कैसे आते हैं। और टेस्टमनी देने के लिए भी रोका गया कि खुदावंत के नाम को, सिंपल एक टेस्टमनी, एक शख्स दे रहा है कि मैं कर्जे में था, खुदा ने अरेंज कर दिया और मैंने कर्जा दे दी, खत्म, एंड ऑफ द स्टोरी। ये पूछना किसी का काम नहीं बनता, कहां से आया, क्यों आया, कैसे आया, किस तरह आया। आपने प्रभु के नाम को जलाल देना, सिंपल एक गवाही दे, खत्म, ताकि लोगों का ईमान बढ़े। आपने डिस्करेज कर दिया, प्रभु के नाम को महिमा नहीं मिली। उन जिन्हें किया प्रभु जाने थे वो जाने, बट डिस्करेज कर दिया आपने। आपने एक आदमी का हौसला तोड़ दिया जो प्रभु के नाम का महिमा देने के लिए आया था। सो हाँ कोई जी नहीं ब्रदर बेटा, जी, सुबह बच्चे ना ने टाइम ना तैयार किए, कहना भी मैं सब तो पहला जाके टेस्टमनी, क्योंकि उन्होंने ये सीगा उन्होंने 2 महीने ऐदा कटिया वा भी मेरे हुण भी ना घर कोई आ जाए पैसों नु लेके, हुण भी नहीं आ, मैं उन्होंने एको गल कहती सी, मैं प्रभु बहुत महान है, बहुत बड़ा प्रभु आ, जिदा जिथे साड़ी सोच खत्म होंगी है ना प्रभु जी उत्थे शुरू होंगी आ, आपां ते प्रेज आपां पुठे सिद्धे काम करके अपनी गलतियां कट दिंदे आ, बल्कि प्रभु नु ठाकदा, द लॉर्ड, ਉਹ प्रेज द ਮੈਨੂੰ लॉर्ड। ਕਹਿੰਦੇ ਵੀ ਮੈਂ ਜਾਣਾ, ਮੈਂ ਕਿਹਾ ਚਲੋ ਠੀਕ ਆ ਤੁਸੀਂ ਚਲੇ ਜਾਇਓ, ਬਟ ਪਾਸਟਰ ਜੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਉਹਨਾਂ ਨੇ ਇਹ ਗੱਲ ਕਿਉਂ ਕਹੀ, ਜਿੱਦਾਂ ਬਾਈਬਲ ਦੇ ਵਿੱਚ ਲਿਖਿਆ ਵੀ ਮੇਰੇ ਨਾਂ ਤੇ ਬਹੁਤ ਝੂਠੇ ਨਬੀ ਖੜੇ ਹੋਣਗੇ, बहुत ज्यादा ने बेटा, सोच भी नहीं सकते तुसी। ਹਾਂਜੀ ਮੈਂ ਫਿਰ ਉਹਨਾਂ ਨੂੰ ਇਹੀ ਕਿਹਾ, ਮੈਂ ਕਿਹਾ ਦੇਖੋ ਪ੍ਰਭੂ ਦੇ ਨਾਮ ਤੇ ਇੱਥੇ ਲੋਕ ਬੈਠੇ ਨੇ, ਕਹਿੰਦੇ ਆ ਵੀ ਅਸੀਂ ਪ੍ਰਭੂ ਦੇ ਵਚਨਾਂ ਤੇ ਚੱਲਦੇ ਹਾਂ, ਬਟ ਮੈਂ ਕਿਹਾ ਜਿੱਦਾਂ ਉਹਨਾਂ ਨੇ ਤੁਹਾਨੂੰ ਸਵਾਲ ਕੀਤਾ, ਤੁਸੀਂ ਦੇਖੋ ਤੁਹਾਡੇ ਕੋਲ ਇੱਕ ਇਨਸਾਨ ਛੱਲ ਕੇ ਆਇਆ, ਉਹਨਾਂ ਨੇ ਲਿਸਟ 'ਚ ਆਪਣਾ ਨਾਮ ਲਿਖਾਇਆ ਵੀ ਆਪਣੀ ਮੈਂ ਟੈਸਟਮਨੀ ਦੇਣੀ ਆ, ਇਹਦਾ ਥੋੜਾ ਅਸੀਂ ਹੁਣ ਅਸੀਂ ਅਗਲੇ ਨੂੰ ਕੀ ਸ਼ੋਅ ਕਰ ਦਈਏ। आई डोंट नो कि उन्हां दे की थिंकिंग है, किस परस्पेक्टिव नाल उन्होंने क्या, बट सिंपल छोटी जी गवाही है, छोटी नहीं गवाही है कि यस, मैनू प्रॉब्लम सी, खुदा ने मुहैया कर दिता। ये किसी का कंसर्न नहीं है कि कोई पूछे क्यों है। हुण मेरा कंसर्न तुहाडे नाल नहीं बनता, तुहाडे को पैसे कितों आए। मेरा कंसर्न सिर्फ यह बनता, मैं पूछा वचन क्लेम करते सी, ए सवाल मेरे करते सी कि हाँ प्रभु जी वचन दे द्वारा ही मेरे तुहानू। बेटे भी, मेरी बेटी भी मैनू जदों भी उन्होंने मेरे नाल गल करनी उन्होंने कहना मम्मी यही वचन पढ़ा करो, मैं कहना बेटा मैं पढ़ती हाँ मैं क्लेम करती हाँ, मेरा तो उन्हें वचन
ਮੂੰਹ ਤੇ ਰਟਿਆ ਪਿਆ ਵਾ। ਪਹਿਲਾਂ ਪਹਿਲਾਂ ਜਦੋਂ ਮੈਂ ਪੜ੍ਹਦੀ ਸੀ ਕਾਗਜ਼, ਮੈਂ ਬਾਈਬਲ ਚੱਕਦੀ ਸੀ, ਮੈਂ ਪੜ੍ਹਦੀ ਸੀ, ਫਿਰ ਮੇਰੇ ਦਿਮਾਗ 'ਚ ਪੈਂਦਾ ਸੀ। ਹੁਣ ਜਿਸ ਦਿਨ ਦਾ 2 ਮਹੀਨੇ ਦੇ ਵਿੱਚ ਮੇਰੇ ਦਿਮਾਗ 'ਚ ਵਚਨ ਰਖਿਆ ਪਿਆ ਸੀ ਵੀ ਮੈਂ ਪੜ੍ਹਦੀ ਕੰਮ ਕਰਦੀ ਨੇ ਮੈਂ ਇਹੀ ਵਚਨ ਬੋਲਣਾ, ਬਟ ਅੱਜ ਮੈਂ ਉਸ ਕਰਜ਼ੇ ਤੋਂ ਬਿਲਕੁਲ ਫ੍ਰੀ ਹਾਂ। ਪ੍ਰਭੂ ਦਾ ਧੰਨਵਾਦ, ਸ਼ੁਕਰ ਗੁਜ਼ਾਰ ਕਰਦੇ ਹਾਂ। ਸਾਰੀ ਜਲਾਲ ਆਪਾਂ ਪ੍ਰਭੂ ਜੀਸਸ ਦੇ ਨਾਮ ਤੇ ਕਰਦੇ ਹਾਂ, ਤੇ ਬਾਕੀ ਤੁਹਾਡਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਡਿੱਗ ਡਿੱਗ ਕੇ ਫਿਰ ਥਾਲਿਆ ਵੀ ਉੱਠ ਖੜੋ, ਕਿਉਂਕਿ ਅਸੀਂ ਤਾਂ ਦੇਖੋ ਪਾਸਟਰ ਜੀ ਅਸੀਂ ਠੀਕ ਹੈ, ਅਸੀਂ ਪ੍ਰਭੂ 'ਚ ਜਿੰਨਾ ਅੱਗੇ ਵੱਧਦੇ ਹਾਂ ਠੀਕ ਹੈ, ਸ਼ੈਤਾਨ ਆਪਣਾ ਜ਼ੋਰ ਚਲਾਉਂਦਾ। ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਚਲਾਉਂਦਾ ਨਹੀਂ, ਪ੍ਰਭੂ ਜ਼ੋਰ ਚਲਾਉਂਦਾ ਸ਼ੈਤਾਨ, ਜਿੰਨਾ ਕਿ ਅਸੀਂ ਪਿੱਛੇ ਗਏ ਹਾਂ। ਬਟ ਤੁਸੀਂ ਸਾਨੂੰ ਬਹੁਤ ਅੱਗੇ ਚਲਾਇਆ, ਸਾਨੂੰ ਸਮਝਾਇਆ, ਸਾਨੂੰ ਅੱਜ ਇੱਥੇ ਤੱਕ ਲੈ ਕੇ ਆਏ ਹੋ। ਜੇ ਤੁਸੀਂ ਅੱਜ ਸਾਡੀ ਲਾਈਫ ਦੇ ਵਿੱਚ ਨਾ ਹੁੰਦੇ, ਨਾ ਅਸੀਂ ਨਾ ਅਸੀਂ ਪ੍ਰਭੂ ਨੂੰ ਮੰਨਦੇ, ਤੇ ਤੁਸੀਂ ਸਾਨੂੰ ਨਾ ਗਾਈਡ ਕਰਦੇ, ਅਸੀਂ ਉੱਥੇ ਹੀ ਭਟਕਦੇ ਫਿਰਨਾ ਸੀ। ਇਹ ਨਹੀਂ ਪਤਾ 7 ਤੋਂ 14 ਹੀ ਬਣ ਜਾਣਾ ਸੀ। ਖੁਦਾਵੰਦ ਰਹਿਮ ਕਰਨ ਸਾਹਿਬ ਤੇ ਖੁਦਾਵੰਦ ਆਪਣਾ ਕੰਮ ਲੈਣਾ ਜਾਣਦੇ ਨੇ। ਅਸੀਂ ਤਾਂ ਧੰਨਵਾਦ ਕਰਨੇ ਬੇਟਾ ਕਿ ਤੁਸੀਂ ਵੱਧ ਰਹੇ ਹੋ। ਸਾਰੀ ਮਹਿਮਾ ਸਾਰਾ ਇੱਜ਼ਤ ਆਦਰ ਮਾਨ ਅਸੀਂ ਪ੍ਰਭੂ ਯਿਸੂ ਦੇ ਨੇ ਕਿ ਪ੍ਰਭੂ ਯਿਸੂ ਨੇ ਖੁਦਾਵੰਦ ਦੇ ਵਸੀਲੇ ਉਹਦੇ ਵਚਨ ਦੇ ਦੁਆਰਾ ਤੁਸੀਂ ਆਜ਼ਾਦ ਹੋਏ ਹੋ। ਔਰ ਮੈਂ ਲਾਈਕ ਆਈ ਆਲਵੇਜ਼ ਸੇਡ ਦੈਟ ਮੈਂ ਮੇਰਾ ਕੰਮ ਇੱਕ ਜੱਗ ਦਾ ਜੋ ਮੇਰੇ ਅੰਦਰ ਪਾਇਆ ਜਾਏਗਾ, ਜਿਹੜੇ ਗਲਾਸ 'ਚ ਜਿੰਨਾ ਪੈਣਾ ਮੈਂ ਉਹਨਾਂ ਉਹਦੇ 'ਚ ਪਾ ਦਾਂਗਾ। ਸੋ ਬੇਟਾ ਸਭ ਤੋਂ ਵੱਡੀ ਗੱਲ ਹੈ ਕਿ ਤੁਹਾਡਾ ਵਿਸ਼ਵਾਸ, ਦੂਸਰੀ ਸਭ ਤੋਂ ਵੱਡੀ ਗੱਲ ਵਚਨ ਕਲਾਮ। ਜਦੋਂ ਤੁਸੀਂ ਇਹਨਾਂ ਦੋਵਾਂ ਚੀਜ਼ਾਂ ਦਾ ਕੰਬੀਨੇਸ਼ਨ ਰੱਖਦੇ ਹੋ ਤੇ ਵਿਸ਼ਵਾਸ ਪ੍ਰਭੂ ਤੇ ਰੱਖਦੇ ਹੋ, ਮਨੁੱਖ ਦੀ ਬਜਾਏ ਇਨਸਾਨ ਕੀ ਬਜਾਏ ਆਪਕਾ ਇਮਾਨ, ਆਪਕਾ ਭਰੋਸਾ, ਯਹੋਵਾ ਪਰ ਹੋਤਾ, ਸਾਰੀ ਚੀਜ਼ਾਂ ਹੋ ਜਾਤੀ ਹੈ। ਸੋ ਇਸ ਲਈ ਇਨਾ ਇਨਸਾਨ ਕੋ ਨਹੀਂ, ਖੁਦਾਵੰਦ ਕੋ ਮਹਿਮਾ ਦਿਆ ਕਰੇ, ਔਰ ਜਬ ਉਸਕੋ ਮਹਿਮਾ ਦੇਤੇ ਹੈ ਨਾ ਤੋ ਆਪਕੋ ਅਪਲਿਫਟ ਕਰਤਾ ਹੈ। ਸੋ ਇਟਸ ਅ ਵੰਡਰਫੁਲ ਟੈਸਟਮਨੀ, ਖੁਦਾਵੰਦ ਕਾ ਸ਼ੁਕਰ ਕਰਤੇ ਹੈ ਇਸ ਬਹੁਤ ਬੜੀ ਗਵਾਹੀ ਕੇ ਲੀਏ। ਕਿਤਨੇ ਬੜੇ ਕਰਜ਼ੇ ਸੇ ਨਿਕਲ ਜਾਣਾ, 7 ਲੱਖ ਰੁਪਿਆ, ਇਟਸ ਅ ਬਿਗ ਅਮਾਊਂਟ, ਪਾਕਿਸਤਾਨੀ 21 ਲੱਖ ਰੁਪਈਆ ਬਣਦਾ। ਸੋ ਇਟਸ ਅ ਵੰਡਰਫੁਲ ਟੈਸਟਮਨੀ। ਸੋ ਲੈਟਸ ਗੋ, ਹਮ ਦੁਆ ਕਰਤੇ ਹੈ, ਪ੍ਰਾਰਥਨਾ ਕਰਤੇ ਹੈ ਸਭ ਕੇ ਲੀਏ, ਔਰ ਫਿਰ ਹਮ ਰੁਖਸਤ ਹੋਤੇ ਹੈ। ਕੱਲ ਹਮ ਬਿਲਕੁਲ ਮਿਲੇਂਗੇ, ਆਪ ਕਿਸੀ ਕੇ ਸਾਥ ਲਿੰਕ ਸ਼ੇਅਰ ਕਰ ਸਕੇ ਜ਼ਰੂਰ ਕਰੇ, ਤਾਂ ਕਿ ਖੁਦਾਵੰਦ ਕੇ ਨਾਮ ਕੋ ਜਲਾਲ ਮਿਲੇ ਔਰ ਖੁਦਾਵੰਦ ਕੇ ਨਾਮ ਕੀ ਮਹਿਮਾ ਹੋ। ਔਰ ਯਾਦ ਰੱਖੀਏ ਵਚਨ ਕਿਆ ਹੈ, ਕਰਜ਼ੇ ਕੀ ਲਾਨਤ ਸੇ ਦੂਰ ਜਾਣੇ ਕੇ ਲੀਏ, ਯਸਾਯਾਹ ਕੀ ਪੁਸਤਕ 10 ਅਧਿਆਇ 27 ਸਾਹਿਬ।